من الله حسن صلواتك عليه وعلى آله في هذه الساعة وفي كل ساعة وليا وحافظا وقائدا وناصرا ودليلا وعينا هداة تسكنه وارزق طوعا وتمتعه فيها طويلا. بسم الله الرحمن الرحيم. يا رب الحسين بحق الحسين اشف صدر الحسين بظهور الحجة القائم عليه السلام. الہی عبادت نو اپنے دربار عالی وچ شرف قبولیت عطا فرمائے. بابو دے کیڑے دیو بھائی میرے پاس دیکھو بھائی امین تے کوئی یاد ہے میرا سونا آنکھ چ کیڑے نے تیرے واسطے دعا کھڑا ماں میرے اللہ عبادت قبول فرما. یاد رکھو جڑا بندہ ایتھے امین نہیں آتا پتہ نہیں اس نو کیڑی جگہ تے مل سی. اس بندے دا عقیدہ ہے جڑی دعا حج بیت اللہ چ قبول نہ ہوئے مجلس جبیر یقیناً قبول ہونے آکھی کرو چنگی ہونے مومن. میرے اللہ عبادت قبول فرما. بانیان میرے عزت والے بھائیاں دا اتمام خرچ اخراجات نظر لنگر نیاز قبول فرما. تو سم مومنین دا ٹورایا عزت والی بی بی ریاکاری شمار نہ فرماوے عبادت شمار فرما. ان مومنہ نو ایک تواڈے واسطے جواناں دے لئی دعا کر کے جا رہی ہیں سیداں. میرے اللہ انہاں مومناں نوں صحیح مانے ریاکار نہ بناوے صحیح مانے عزت والی بی بی دا آزادار بناوے. بارہویں آقا دے ظہور تاجیل فرما امام زمن دے زیارت دے قابل. ایک دعا ہور تے دو جملے. میرے اللہ جتنے حلالی موالی علیم ولی اللہ پڑھن والے تشریف فرمائے ہر مومن ہر آزادار نوں نمازی تے چنگا بناو. دعاؤں قبول فرما. صلوات مقبولیت دعا واسطے مل کے دو کس دا گل دا ہوندے بھی نامور ذاکر جملہ میں ممبر تے بیٹھا کافی ٹائم ہو گیا بانی ہے اس جملہ پڑھے ہی نہیں تے بندے نعرہ چا مارے تے میں تو کوئی صلوات آکھیے تے تساں جکی پڑھی ہے مرضی ہے یار تھوڑی تو ڈیزائن ایک ڈاؤٹ ہے بھی فلاں نا نو سننا خب نا نا ذکر دے نال محبت کرو بلند صلوات پڑھو تاکہ گناہ معاف ہو جائے. ایک جملہ میں غربت دا پڑھدا دین لے گئی ہے تقریباً کوئی بیٹھے ہو جڑے ایتھوں ہائے کر دیو میں کیا آخیا بابے دین لے گئی ہے تقریباً دیگر تے ٹائم ہو گئی ہے ہائے کرو تا الوسا میں جملہ دا سیداں دعا پیا کردا میرے اللہ شالہ کہیں دی دھی تے دیگر اوکھی نہ ہو زندگی ہوگی بھائی تیری مرضی ہے ہائے کر یا چپ کر ون بھلا ہوگی تیری ہائے سین قبول کرے بھلا ہو. جی بابا ماں حسین دی راضی ونجے. جی بسم اللہ کرا اپنی قبر نو سامنے رکھ مومن نزدار سنی یا شیعہ میں کو نہیں پتا سامنے رکھ قبر نو اس رومن دا سمر اجر قبر چ مل سی جدہ ویسے تبے کفن لاش اٹھی سی ہولی ہولی آواز سی ایس تا پوچھو میری بہن دی لتھی ہوئی چادر نو روندا رہی زندگی دراز ہوئے او جڑے پیچھا بیٹھو تو سائیں ہائے کرو چا اتنی ہائے کرو جو نال اللہ بندہ بروزے میشر تیری گواہی دے وے ہاں جو نہ صحیح ہے تا کی تیس میں کہے کہیں دی دی تے دی گر زندگی ہوئی اوکھی نہ ہوئے تقریباً اہی ویلا ہا جدہ شام دے امن نبھا کے میں کو لگتا ہے میں سمجھا نہیں سکا سردار صاحب میں آخے امن نبھا کے تو سن دسو امن اس نو آ دن ہے تو کر چا بھائی شام دیا قیدا نبھا کے جدا وطن تو گئی کتنے ماہ ملنا بولو 53 چترے والا کے جملہ جڑے ہلکے دماغ میں بیٹھے ہو ہائے کر چھوڑے ممبر دی قسم روڑا لا سب بھراواں دی بھرا کے نسل پتراں دی بابا جی مکا کے 84 چنو یتیم ولا کے علی دی دھی وطن تولی میری سینڈ جنہ واپس ہی سید سجاد تو رت روانا لے امام تو پوچھ دی ہے بیٹا دسا کیڑا شہر ہے
ਮੇਰਾ ਇਮਾਮ ਦੱਸਦੇ ਹਨ, ਅੰਮਾ ਫਲਾਂ ਨਗਰੀ ਹੈ, ਫਲਾਂ ਕੂਚੇ, ਫਲਾਂ ਬਸਤੀ ਹੈ, ਹੋਵੇ ਸ਼ੀਆ ਪੜਦੇ ਅਲੀ ਉਮ ਅਲੀ ਅੱਲਾਹ ਤੇ ਉਹਦੀ ਹਾਇ ਨਾ ਨਿਕਲੇ ਉਹਦਾ ਆਪਣਾ ਨਸੀਬ, ਰੋੜਾ ਲਿਆ ਮਦੀਨੇ ਦੇ ਬਾਹਰ, ਜਿਹੜਾ ਅਲੀ ਦੀ ਧੀ ਪੁੱਛੇ ਬੇਟਾ ਸਜਾਦ ਹੁਣ ਕਿਹੜਾ ਸ਼ਹਿਰ ਆਇਆ, ਮਿੰਬਰ ਦੀ ਕਸਮ ਜਿਗਰ ਫਟਾ ਤੇਰਾ ਤਾਂ ਅੱਖਾਂ ਚੋਂ, ਅੰਮਾ ਦੱਸਾ ਕਦਾਂ ਧੀਆਂ ਹੀ ਪੇਕੇ ਸ਼ਹਿਰ ਪੁੱਛੇ, ਭਲਾ ਉਹਨੇ ਅੰਮਾ ਉਹ ਸ਼ਹਿਰ ਜੀ ਬਾਬਾ ਜਿਹਦੇ ਨਾਲ ਤੇਰੇ ਹਿੱਕ ਦੋ ਨਹੀਂ, ਤੇਰੇ ਜ਼ਿਆਦਾ ਰਿਸ਼ਤੇ ਨੇ, ਤੇਰਾ ਪੇਕਾ ਸ਼ਹਿਰੀ ਹੈ, ਤੇਰਾ ਨਾਨਕਾ ਸ਼ਹਿਰੀ ਹੈ, ਤੁਹਾਡਾ ਸਾਵਰਾ ਸ਼ਹਿਰੀ ਹੈ। ਬੀਬੀ ਅਜੀ ਬੇਟਾ ਦੱਸਾਂ ਮੈਂ ਕਦੀ ਬਾਹਰੋਂ ਖੜ ਕੇ ਦਿੱਤਾ ਹੀ, ਬੀਬੀ ਅਜੀ ਬੋਲੀ ਤਾਂ ਮੈਂ ਬਿਰਾਹ ਦੇ ਨਾਲ ਹੀ ਕਦੀ ਦਾ, ਮੇਰੇ ਕੱਦ ਦਾ ਤਾਂ ਮੇਰੇ ਬਿਰਾਵਾਂ ਨੇ ਨਾ ਪਤਾ, ਖਤਮ ਬਸ, ਮੈਂ ਦੁਆਈ ਚ ਮੰਗਾਂ ਤਾਂ ਕਾਫੀ ਆਈ, ਪੜ੍ਹਨਾ ਮੇਰਾ ਜ਼ਰੂਰੀ ਨਹੀਂ, ਬਿਰਾਹ ਹੈ ਮੁਹੱਬਤ ਹੈ ਮੈਂ ਆ ਗਈ ਹਾਂ, ਵੱਲਾ ਮੈਂ ਕਿਸੇ ਜਗ੍ਹਾ 'ਤੇ ਨਹੀਂ ਇਤਨਾ ਬਵਾਂ ਹਾਂ ਕਿ ਹੁਕਮ ਦੇਵੇਂ ਜਿਤਨਾ ਮੈਂ ਬਵਾਂ ਮੈਂ ਬਹਿ ਚੁੱਕਾ। ਬਸ ਆਖਰੀ ਜੁਮਲਾ ਸੁਣੋ, ਇੱਕ ਵੇਣ ਮੈਂ ਤੁਹਾਡੇ ਹੱਕ 'ਚ ਦੁਆ ਕਰਾਂ, ਤੁਸੀਂ ਮੇਰੇ ਹੱਕ 'ਚ ਦੁਆ ਕਰੋ, ਤੁਸੀਂ ਹਾਏ ਕਰੋ ਅਤੇ ਮਾਵਾਂ ਦੀਆਂ ਸ਼ਾਮ ਵਿੱਚ ਵਾਈਆਂ ਬੈਠੀਆਂ ਰਾਜ਼ੀ ਹੋ ਕੇ ਜਾਂਦੇ ਹਨ। ਬਸ਼ੀਰ ਮਿੰ ਜਜ਼ਲਮ ਮੁਹਾਰੀ, ਕਿਹੜਾ ਦੁੱਖ ਹੈ ਜਿਹੜਾ ਸਾਡੇ ਬੱਚਿਆਂ ਦੇ ਦਿਲਾਂ 'ਤੇ ਨਕਸ਼ ਨੇ, ਤੁਸਾਂ ਮਾਂ ਪਿਓ ਨੂੰ ਸੀ ਵੇਖੋ ਨਾ, ਜਵਾਨ ਨੂੰ ਕਿਹੜਾ ਪਤਾ ਜੋ ਅਲੀ ਦੀ ਧੀ ਕਿਵੇਂ ਉਜੜੀ ਗਈ। ਬਸ਼ੀਰ ਬਿਨ ਜਸਲਮ ਮੁਹਾਰੀ, ਸਹਿਦਾਂ ਦੀ ਸ਼ਰਤਾਂ ਸ਼ਰਤਈ, ਸਰ ਸ਼ੋਦਾ ਦੇ ਮੰਗੇ, ਲੁੱਟ ਕਰ ਬਲਾ ਦੀ ਮੰਗੀ, ਬਸ਼ੀਰ ਬਿਨ ਜਸਲਮ ਮੁਹਾਰੀ। ਬੀਬੀ ਫਰਮਾ ਬੇਟਾ ਚੰਗਾ ਕੀਤਾ ਵੇ ਜਿਹੜਾ ਇਹਦਾ ਇੰਤਖਾਬ ਕੀਤਾ ਹੈ। ਅੰਮਾ ਤੇ ਤੁਸੈਨ ਕਿਵੇਂ ਜਾਣਦੇ ਹੋ? ਅੰਮਾ ਇਹ ਕਰ ਬਲਾ ਦੇ ਰਹਿਣ ਵਾਲਾ ਨਹੀਂ, ਅਮਾ ਇਰਾਮ ਦੇ ਰਹਿਣ ਵਾਲਾ ਨਹੀਂ, ਅਮਾ ਤੇ ਸ਼ਾਮ ਦੇ ਰਹਿਣ ਵਾਲੇ, ਭਰੇ ਇਜਤਮਾਜ ਬੰਦਾ ਦੇਖਣਾ ਚਾਹੁੰਦਾ ਸਰਜਾ ਕਿਹੜਾ ਜਿਹੜਾ ਅਲੀ ਦੀ ਧੀ ਦੀ ਗੁਰਬਤ ਹੈ ਨਾ ਕਰੇ। ਬੀਬੀ ਅਦੀ ਬੇਟਾ ਬੋਲੀ ਤਾਂ ਮੈਂ ਪਿਓ ਨਾਲ ਹੀ ਕਦੀ ਨਾ, ਮੇਰੇ ਕੱਦ ਦਾ ਤਾਂ ਬਿਰਾਵਾਂ ਨੀ ਨਾ ਪਤਾ, ਬੇਟਾ ਸਜਾ ਜਦਾ ਸ਼ਾਮ ਵਿੱਚ ਮੇਰੀ ਪਹਿਲੀ ਪੇਸ਼ੀ ਹੋਈ ਹੈ ਨਾ, ਮੈਨੂੰ ਵੇਖ ਤੇ 5 ਲੱਖ ਬੇਗੈਰਤ ਨੱਚਦਾ ਹਾਂ, ਸ਼ਾਬਾਸ਼ ਸ਼ਮਰਹਵਾ ਜੀ, ਭਲਾ ਹੋਏ ਬੀਬੀ ਆਦੀ ਹੈ, ਮੈਨੂੰ ਤੁਰਨ ਦਾ ਰਾਹ ਨਾ ਦਿੰਦੇ, ਇਹ ਕੱਲਾ ਬਸ਼ੀਰਾ ਮੇਰੇ ਕੋਲ ਗੁਜ਼ਰਦਾ ਪਾਣੀ ਦਾ ਤੁਰਕਾ ਕਰਕੇ ਆਦਾ ਵਤਨ ਤੇ ਮਰ ਵੰਨੇ ਆ ਤੇਰੀ ਜੁੱਤੀ ਵੀ ਸ਼ਾਮ। ਸੁਭਾਨ ਅੱਲਾਹ, ਅਲੀ ਦੀਆਂ ਧੀਆਂ ਤੁਹਾਡੇ ਹੈ ਕਬੂਲ ਕਰਨ ਮੇਰੀ, ਤੇਰੀ ਜੁੱਤੀ ਵੀ ਸ਼ਾਮ ਨਾ ਵਿਆ, ਸਾਡਾ ਮਰਸੀਆ ਪੜ੍ਹ ਲੈਣਾ ਮੌਲਾ ਕਦੀ ਨਹੀਂ ਪੜ੍ਹਾ, ਜਾਂ ਤਾਂ ਸਾਡੀ ਮਨਾਦੀ ਕਰ, ਇਹਨਾਂ ਨਾਕ ਬਾਜ਼ਾਰ ਬੰਦ ਕਰੋ, ਅਲੀ ਦੀ ਧੀ ਸ਼ਾਮ ਨੂੰ ਫਤਿਹ ਕਰਕੇ ਵੱਲਾ ਹੀ, ਜਿਹੜੇ ਲੋਕ ਸੁਚੇਂਦੇ ਬੈਠੇ ਹੋ ਤੁਹਾਡਾ ਆਪਣਾ ਨਸੀਬ ਹੈ, ਇੱਕ ਵੇਣ ਕਰਦਾ ਝੋਲੀ ਫੈਲਾਓ, ਮੰਗਣ ਦਾ ਵੇਲਾ ਹੈ, ਕਿਉਂਕਿ ਮੈਂ ਸਈਦਾਂ ਮੇਰਾ ਹੱਕ ਬਣਦੇ, ਜਿਹੜੀ ਦੁਆ ਜ਼ਿੰਦਗੀ ਹੈ ਤੇਰੀ ਕਬੂਲ ਨਹੀਂ ਲੈ ਬੈ, ਤੇਰੀ ਦੁਆ ਜਾਣੇ ਅਤੇ ਉਹ ਬੀਬੀ ਜਾਣੇ ਜਦੋਂ ਸੱਕੇ ਬਿਰਾਹ ਦੇ ਲਾਸ਼ ਤੇ ਰੋਣ ਕੇ ਤੁਹਾਡੇ ਵੇਣ ਕਬੂਲ ਹੋਵੇ। ਬਸ਼ੀਰ ਮਿੰ ਜਸਲਮ ਮੁਹਾਰੀ, ਚਾਚਾ ਦੀ ਸਰਜ ਖਾਕ, ਮੈਨੂੰ ਦੇਖੋ ਲਾਲਾ ਗਿਰਬਾਨ ਚਾਹ, ਹੱਥ 'ਚ ਕਾਲਾ ਲਮ, ਮਦੀਨੇ ਦੀ ਗਲੀਆਂ 'ਚ ਐਲਾਨ ਕਰਤੇ ਉਹਦੇ, ਮਦੀਨੇ ਆ ਲਿਓ, ਬਾਜ਼ਾਰ ਬੰਦ ਕਰੋ, ਕੋਈ ਬਹਿਰ ਨਾ ਆਵੇ ਜੋ ਅੱਜ ਅਲੀ ਦੀ ਧੀ ਸ਼ਾਮ ਨੂੰ ਫਤਿਹ ਕਰਕੇ ਵੱਲ ਆਈ। ਇਹ ਜੁਮਲਾ ਅਲਮ ਦੇ ਦਰਮਿਆਨ ਖੜਾ ਕਦੀ ਨਾ ਪੜਾ, ਅਗਰ ਇਹ ਬੱਚੇ ਹੈ ਨਾ ਕਰਦੇ, ਚਾਚਾ ਜੀ ਬੱਚਿਆਂ ਨੂੰ ਬੱਚਿਆਂ ਨਾਲ ਪਿਆਰ ਹੁੰਦਾ, ਛੋਟਿਆਂ ਛੋਟਿਆਂ ਬੱਚਿਆਂ ਜ਼ਿੰਦਗੀ ਹੋਈ ਆ ਕੇ ਬਸ਼ੀਰ ਦਾ ਦਾਮਨ ਨਾ ਪਏ, ਹੱਥ ਜੋੜ ਕੇ ਦੇ ਚਾਚਾ ਜੀ ਅਲੀ ਦੀ ਧੀ ਵੱਲ ਆਈਏ, ਦੱਸਾ ਔਰ ਮੁਹੰਮਦ ਵੱਲ ਆਏ, ਮਰਹਬਾ ਬਿਸਮਿਲਾ ਕਰਾ ਅਬਾਸ ਵਾਲੇ ਜੀ, ਬਿਸਮਿਲਾ ਤੁਹਾਡੇ ਵੇਣ ਕਬੂਲ ਹੋਵੇ, ਰੋਣ ਵਾਲਾ ਹਰ ਕੇ ਸੁਣਾ ਐਲਾਨ, ਜਿਵੇਂ ਅਲੀ ਦੇ ਪੁੱਤਰ ਮੁਹੰਮਦ ਹਨਫੀਆ ਸੁਣੇ। ਚਾਚਾ ਜੀ ਕਹਿ ਨਹੀਂ ਸੁਣਾ, ਜਲਦੀ ਦੇ ਨਾਲ ਉੱਥੇ ਜਿਸ ਬਿਮਾਰ ਮਿੱਟੀ ਦੇ ਖਤਮ ਲਫ਼ਜ਼ ਦੇ ਵੇਣ ਸ਼ੁਰੂ, ਬੇਟਾ ਤੂੰ ਨਹੀਂ ਸੁਣਾ ਜੋ ਅਲੀ ਦੀ ਧੀ ਵੱਲ ਆਈਏ, ਚਾਚਾ ਵੱਲ ਐਨ ਬਸ 1 ਮਿੰਟ ਰੁਕ ਜਾ, ਜੀ ਮੇਰਾ ਦਿਲ ਲੱਗਦਾ ਹੈ ਮੁੱਦਤ ਦਿਲ ਲੱਗੀ ਹੋਈ ਜਿੰਦਰੇ ਮੈਨੂੰ ਖੋਲਣ ਦੇ। ਚਾਚਾ ਜੀ ਮਸਤਾ ਸਾਫ਼ ਕਰਕੇ ਆਦੀ, ਇੱਥੇ ਮੇਰਾ ਬਾਬਾ ਵਾਸੀ, ਜਿਹੜੀ ਦੇ ਬਹਿ ਤੇ ਰੋਂਦੇ ਪਏ ਹੋ, ਵੱਤ ਪੀਂਗੇ ਦੀ ਡੋਰੀ ਹਿਲਾ ਤੇ ਆਦੀ, ਹੁਣ ਮਾਂ ਨੂੰ ਮਾਂ ਹੀ ਛੱਡੇ ਨਾ ਹੋਸੀ, ਵੱਤ ਦੂਜੀ ਮਸਤਾ ਸਾਫ਼ ਕਰਕੇ ਆਦੀ, ਇੱਥੇ ਮੇਰੇ ਵੰਡੇ ਦਾ ਵਿਰਾਹ ਦੀ ਅਕਬਰ ਵਾਸੀ, ਬਾਜ਼ਾਰ ਦੇ ਵਿੱਚ ਨਿਕਲੇ ਵਫ਼ਦ ਦੀ ਸ਼ਕਲ 'ਚ ਸਾਹਮਣੇ ਦੀ ਗਾਹ ਪਈ, ਇਹੋ ਲਫ਼ਜ਼ ਸੁਣੋ, ਉਹ ਮੇਰਾ ਸੋਹਣਾ ਹੱਥ ਖੋਲ ਬਈ ਯਾਰ, ਕਿਹੜੇ ਦਾ ਬੈਠਾ, ਮੈਨੂੰ ਡੇਖ, ਮੈਂ ਸਾਹਿਬ ਗੁਰਬਤ ਕੀਤੀ ਉਹਦੇ ਨੂੰ ਡੇਕਾ ਕਰ, ਮਿੰਬਰ ਦੀ ਕਸਮ ਬਾਜ਼ਾਰ 'ਚ ਨਿਗਾਹ ਪਈ, ਚਾਚਾ ਜੀ 3 ਮਾਮਲ, ਇੱਕ ਬਿਮਾਰ ਜਿਹੜਾ ਮਿੱਟੀ 'ਤੇ ਪਾਣੀ ਨਹੀਂ, ਰੱਤ ਬੈਠਾ ਰੋਂਦਾ, ਆਦਾ ਬਿੱਟ ਰੁਕ ਜਾ ਤੂੰ ਹੁਸੈਨ ਦੀ ਧੀਏ,
ਇਹ ਸਾਡੇ ਨਹੀਂ ਤਾਂ ਕੋਈ ਰੱਬ ਦਾ ਉਜੜਿਆ ਕਾਫਲਾ ਹੈ ਤਾਂ ਕਰ ਬਾਬਾ, ਅਗਰ ਸਾਡੇ ਹੁੰਦੇ ਇਹਨਾਂ ਦੀ ਹਾਲਤ ਨਾ ਹੋਇਆ, ਤੂੰ ਰੁਕ ਜਾ ਮੈਂ ਜਾਣ ਦੇਨਾ, ਇਸ ਰੱਤ ਰੋਵਣ ਵਾਲੇ ਨੂੰ ਰਸਤੇ ਤੋਂ ਹਟੇ ਨਾ। ਮੁੱਦਤ ਦੇ ਬਾਅਦ ਇਸ ਇਲਾਕੇ ਦੇ ਗੈਰਤਮੰਦ ਲੋਕੋਂ ਸੱਕੇ ਚਾਚੇ ਸੱਕੇ ਬਤਰੀਏ ਕੋ ਨਹੀਂ ਸੁਝਾਤਾ, ਮੈਂ ਸਦਕੇ ਥੀ ਵੰਨਾ। ਦੋਏ ਅਤ ਅਲੀ ਦੇ ਪੁੱਤਰ ਮੁਹੰਮਦ ਅਨਫੀਆ ਮੱਥੇ ਤੇ ਰੱਖਣ ਇੱਕ ਵੈਣ ਕੀਤਾ, ਕਦਰਦਾਨ ਬੈਠੇ ਹੋ ਤੇ ਹਾਏ ਕਰ ਛੁੜੇ ਜੋ ਸ਼ਾਮ ਵਾਲੀ ਮਾਂ ਦੀ ਰਾਜ਼ੀ ਬਣੇ। ਅਸਲਾਮ ਅਲੈਕਾ ਅਯੂ ਜ਼ਈਫ ਚਿੱਟੀ ਦਾੜੀ ਆਲਾ ਮੇਰਾ ਸਲਾਮ ਹੋਈ, ਰਦੋ ਵੱਜ ਗਈ ਹੈ ਸਜਾ ਦੀ ਫਰਮਾਇਨ ਨਲੇ ਦਾ ਸਲਾਮ ਯਬਨਾ ਮੀਰ ਅਲ ਮੋਮਿਨੀ ਜ਼ਿੰਦਗੀ ਹੋਈ ਤੇਰੇ ਵੈਣ ਕਬੂਲ ਹੋਵੇ। ਆਵਾਜ਼ਾ ਲੈ ਸੁਜਾਨ ਜੇ ਸੁਜਾ ਲਈ ਮੈਂ ਅਲੀ ਦਾ ਪੁੱਤਰ ਵਤ ਮਿੰਨਤ ਲਾਰਾ ਛੋੜ ਦੇ ਤੈਨੂੰ ਨਹੀਂ ਪਤਾ ਮੇਰੇ ਨਾਲ ਆਮ ਨਹੀਂ ਹੁਸੈਨ ਜੀਏ ਤੈਨੂੰ ਨਹੀਂ ਪਤਾ ਮੇਰੇ ਨਾਲ ਵੱਡੀ ਪਰਦਾਦਾਰ ਹੁਸੈਨ ਦੀਏ ਰੋਣ ਵਾਲਾ ਫਰਮਾਇਨ ਸਜਾਦ ਲੱਖ ਲੱਖ ਇਤਰਾਮ ਕਰਦਾ ਤੁਹਾਡੇ ਪਰਦਿਆਂ ਦੇ ਇਹ ਹਾਲਤ ਮੇਰੀ ਪਰਦਿਆਂ ਬਣਾਈ ਹੈ ਮੈਨੂੰ ਦੇਖੇ ਜੇ ਮਾਤਮੀ ਹੈ ਗੱਲ ਫਕਤ ਅਜ਼ਾਦਾਰ ਨਾਲ ਹੈ ਜਿਹੜਾ ਦੂਜਾ ਬਿਲਕੁਲ ਹੈ ਨਾ ਕਰੇ ਮਾਤਮੀ ਤਾਂ ਹੈ ਕਰ ਛੁੜਾਏ ਅੱਲਾ ਗਵਾਏ ਰੋਣ ਵਾਲੇ ਉਹ ਸਜਾ ਦੀ ਆਵਾਜ਼ ਆਉਂਦੀ ਹੈ ਮੇਰੇ ਹੱਥ ਜ਼ਖਮੀ ਹੈ ਹਾਏ ਸਿਆ ਦਾਦਾ ਹੈ ਮੇਰਾ ਜਿਗਰ ਫਟ ਗਿਆ ਹੈ ਮੇਰੀ ਅੱਖਾਂ ਤੋਂ ਤਾਜ਼ਾ ਜ਼ਿੰਦਗੀ ਹੋਈ ਆ ਮੇਰੀ ਅੱਖਾਂ ਤੋਂ ਤਾਜ਼ਾ ਰੱਤ ਜਾ ਰਹੀ ਹੈ ਅਗਰ ਯਕੀਨ ਨਾ ਆਵੀ ਆ ਬਾਕਰ ਲਾਲ ਜੀ ਬਾਬਾ ਫਰਮਾਇੰਦੇ ਨੇ ਜਲਦੀ ਆ ਮੇਰੀ ਕੰਡ ਤੋਂ ਚੋਲਾ ਜਾ ਉਹ ਬੰਦਾ ਕਿਹੜਾ ਜਿਹੜਾ ਗੁਰਬਤ ਮਾਤਮ ਨਾ ਕਰੇ ਅੱਲਾ ਗਵਾਏ ਰੋਵਣ ਵਾਲਿਓ ਬਾਕਰ ਚੋਲਾ ਚਾਏ ਹਨਫੀਆ ਦੋਏ ਅਧਾ ਖਾਤ ਰੱਖੇ ਹੱਕਰ ਮਾਰ ਕੇ ਆਦਾ ਇੰਜ ਲੱਗਦਾ ਹੈ ਜਿਵੇਂ ਤੇਰੇ ਛੁੜਾ ਵੜਾ ਲਾ ਕੋਈ ਸਯਦ ਜੀ ਬਿਸਮਿਲਲਾਹ ਸੇ ਆਖਰੀ ਜੁਮਲਾ ਨੌਕਰਾ ਸਯਦਾ ਦਾ ਨਰਵਾ ਜੀ ਬਾਬਾ ਨੌਕਰਾ ਮੈਨੂੰ ਬਾਜ਼ਾਰ ਖਾ ਗਏਲ ਮੈਨੂੰ ਫੁੱਫੀਆਂ ਦੇ ਨਿਰਵਾਰ ਖਾ ਗਏਲ ਮੈਨੂੰ ਸ਼ਾਮ ਦਾ ਬਾਜ਼ਾਰ ਖਾ ਰੋਣ ਵਾਲਾ ਸਯਦਾ ਦਾ ਮੈਂ ਦੇਖਣ ਜੋਗਾ ਮੈਨੂੰ ਦੇਖ ਬਾਬਾ ਮੈਂ ਦੇਖਣ ਜੋਗਾ ਨਹੀਂ ਆ ਮੈਂ ਅੱਖਾਂ ਦੇ ਕੱਪੜਾ ਕਰ ਲੈਣਾ ਆਪਣੇ ਪਰਦਾਦਾਰਾਂ ਨੂੰ ਆਖ ਮੇਰੇ ਕੋਲ ਲੰਘੇ ਰੋਣ ਵਾਲੇ ਉਹ ਬੀਬੀ ਇਵੇਂ ਲੰਘੀਏ ਜਿਵੇਂ ਲੱਗਦਾ ਕੁਝ ਲਈਆ ਬਾਕਰ ਦੀ ਆਵਾਜ਼ ਆਉਂਦੀ ਬਾਬਾ ਮੈਂ ਕਰਬਲਾ ਮਰੀ ਵਲਿਆ ਬਾਬਾ ਮੇਰੀ ਪੁੱਬੀ ਵੇ ਲੰਘੀਏ ਜਿਵੇਂ ਰਿਸ਼ਤਾ ਕੋਈ ਲਈਆ ਸਈਆ ਦਾਦਾ ਜਦਾ ਤੇਰੀ ਪੁੱਬੀ ਲੰਘੀਏ ਮੇਰਾ ਲਾਲੂ ਦੇ ਸਰ ਤੇ ਚਾਦਰ ਸਈਆ ਦਾਦਾ ਕਿਸਮਤ ਮੈਂ ਸਜਾ ਦੀ ਨੰਗੇ ਸਾਰ ਪੁੱਬੀ ਮਰਹਬਾ ਹੱਥ ਨਾ ਜੋੜ ਬਿਸਮਿਲਲਾ ਕਰਾਂ ਜੀ ਆਖਰੀ ਜੁਮਲਾ ਸਰ ਚਾਓ ਜਿਹੜੇ ਹਲਕੇ ਦੇ ਮਾਤਮ ਹੱਥ ਚਾਓ ਭਾਈ ਮੈਨੂੰ ਪਤਾ ਲੱਗੇ ਜੋ ਕਿਤਨੇ ਮਾਤਮੀ ਖਾਲਸ ਬੈਠੇ ਕਿ ਜਿਹੜੇ ਮਾਤਮੀ ਹੋ ਅਜ਼ਾਦਾਰ ਹੋ ਜਿਹੜੇ ਮੋਕਾਣੀ ਹੱਥ ਚਾਓ ਤੁਮ ਹੁਸੈਨ ਜ਼ਹਰਾ ਦਾ ਵਾਸਤੇ ਅਲਹਮਦੁਲਿਲਾ ਸਾਰੇ ਮਾਤਮੀ ਹੋ ਆਖੋ ਤੋ ਜੁਮਲਾ ਪੜਾ ਜਾਂ ਛੋੜ ਦੇਵਾ ਪੜਾ ਚਾ ਅੱਛਾ ਬਾਬਾ ਬਿਸਮਿਲਲਾ ਅਗਰ ਆਖਵੇ ਤਾਂ ਜੁਮਲਾ ਪੜਦਾ ਬਾਬਾ ਇਵੇਂ ਲੰਘੀ ਹੈ ਜਿਵੇਂ ਲੱਗਦਾ ਕੁਝ ਨਹੀਂ ਬਾਕਰ ਦੀ ਆਵਾਜ਼ ਆਉਂਦੀ ਹੈ ਬਾਬਾ ਮੈਂ ਸੱਡਾ ਸਈਆ ਦਾਦਾ ਤੂੰ ਨਾ ਸਾੜ ਮੈਨੂੰ ਵੇਖ ਲੈ ਮੈਂ ਕਿਤਨਾ ਗਰੀਬ ਰਹਾ ਰੋਣ ਵਾਲੇ ਜੀ ਬਾਬਾ ਸੱਤ ਕਦਮ ਤੇ ਗਈਏ ਸਜਾ ਨੇ ਔਖੀਆਂ ਤਲੀਆਂ ਟੇਕੀਆਂ ਏ ਵੈਂਦੀ ਹੋਈ ਵੇਲ ਤੋਂ ਆਦਾ ਜਲਦੀ ਨਾ ਟੁਰੇ ਅਕਬਰ ਕੋਈ ਨਹੀਂ ਅਵ ਮਰਹਬਾ ਯਾਰ ਜਿਹਦੇ ਮਜ਼ਹਬ ਵਿੱਚ ਮਾਤਮ ਜਾਏ ਅੱਲਾ ਗਵਾਏ ਤੇਰੀ ਜਵਾਨੀ ਦੀ ਕਸਮ ਮਾਤਮ ਦਾ ਨਾਮ ਆਏ ਆਵਾਜ਼ ਆਉਂਦੀ ਹੈ ਤੂੰ ਮੇਰੇ ਅਕਬਰ ਨੂੰ ਕਿਵੇਂ ਜਾਣ ਲਏ ਇਹ ਲਿਆਈਏ ਜਿਵੇਂ ਛਿੱਕ ਦੋ ਪਾਣੀ ਆ ਲਏ ਸਈਆ ਦਾਦਾ ਮੈਨੂੰ ਸੁਝਾਣ ਮੈਂ ਤੇਰਾ ਭਰਾ ਉਹ ਮਾਤਮੀ ਉਹ ਸਜਾ ਦਾ ਖੈ ਤੇਰਾ ਭਰਾ ਅੱਜ ਕਿਵੇਂ ਮੱਲਾ ਮੇਰਾ ਤਾਂ 22 ਸਾਲਾਂ ਦਾ ਜਵਾਨ ਆਈ ਆ ਤੇਰੀ
ਕਮਰ ਤਰੁੱਟੀ ਹੋਈ ਏ, ਸਜਾ ਦੀ ਰੱਦ ਵਧੀ ਏ, ਰੋ ਕੇ ਸਿਆ ਦਾਦਾ ਏ, ਮੇਰੀ ਅਕਬਾਰ ਕਮਾਰ ਹੁਣ ਮਾਤਮ ਕਰ। ਉਹ ਤਰੋੜ ਗਿਆ ਮੈਂ ਨਥੀ ਗਿਆ ਚਮ ਤਬਾਏ ਬਾਜ਼ਾਰ ਦੀ ਪੇਸ਼ੀ। ਜ਼ਾਕਰ ਅਲੀ ਮੁਹੰਮਦ ਜਨਾਬੇ ਮਲਿਕ ਇਮਰਾਨ ਮੁਖਤਾਰ ਆਫ ਸਰਗੋਦਾ ਔਰ ਆਖਰ ਤੇ ਸਫੀਰ ਅਜ਼ਾ ਬਾਰੁਲ ਮਸਾਹਿਬ ਨਕਾਸ਼ੇ ਗਮ ਜਨਾਬੇ ਜ਼ਵਾਰ ਹਾਜੀ ਵਸੀਮ ਉਲ ਅਬਾਸ ਬਲੋਚ ਆ ਲਾਲੀਆ ਇਨਸ਼ਾਅੱਲਾ ਉਖਤਾ ਫਰਮੈਸਨ ਪਰ ਮੁਹੰਮਦ ਵਾਲੇ ਮੁਹੰਮਦ ਬਲੰਤਰ ਸਲਾਵਾ ਬਵਾਜ਼ੇ ਬੁਲੰਦ ਸਲਵਾਰ ਬਿਲਕੁਲ ਜੀ ਮੁਖਤਸਰ ਪੜ੍ਹਨੇ ਕਿਉਂ ਜੋ ਉਸਤਾਦ ਮੁਹਤਰਮ ਜ਼ਾਕਿਰ ਸਰਦਾਰ ਖਾਨ ਵਸੀਮ ਉਲ ਅਬਾਸ ਮਿੰਬਰ ਤੇ ਆ ਬੈਠੇ ਵਾਲਿਦ ਸਾਹਿਬ ਦੀ ਅਸੀਅਤ ਚਿੰਨ ਥੋੜ੍ਹਾ ਥੋੜ੍ਹਾ ਲਾਵਣੇ ਤਾਂ ਮੈਂ ਕੋਈ ਚੰਗਾ ਪੜ੍ਹ ਰਿਹਾ ਸੀ ਜ਼ਿਆਦਾ ਥੇ ਬਾਦਸ਼ਾਹਾਂ ਦਾ ਜ਼ਿਕਰ ਪਾਕ ਸ਼ੁਰੂ ਕਰਾਂ ਮਾਸ਼ਾਅੱਲਾਹ ਕਾਫਰੀਨ ਪੜੋ ਸਲਵਾਰ ਵਸਲਾ ਵਸਲਾਮ ਵਲਾ ਸਯਦਿਲ ਅੰਬਿਆ ਵਲ ਮੁਰਸਲੀਨ ਬਰਜ਼ਮਤ ਮੁਸਤਫਾ ਸਲਵਾਰ ਵਸੀਏ ਹੀ ਵਾ ਵਜ਼ੀਰ ਹੀ ਵਾ ਖਲੀਫਤ ਹੀ ਵਾ ਔਰ ਸਿਲਮ ਹੀ ਇਲਮ ਇਲ ਵਲੀਨ ਵੱਲਾ ਕਰੀਨ ਬਰੁਖਸਾਰ ਮਹਦੀ ਸਲਵਾਰ ਬੰਦ ਪੜ੍ਹਨੇ ਔਰ ਬੰਦੇ ਨੇ ਹਯਾ ਨਹੀਂ ਆਇਆ ਉਸਦੇ ਇਮਾਨ ਤੇ ਸ਼ੱਕ ਕਰਦੇ ਫਿਰ ਉਸਦਾ ਇਮਾਨ ਪੁੱਛਦੇ ਜਾਂਦਾ ਛੋਟਾ ਪੁੱਤਰ ਖੁੱਲੇ ਇਮਾਨ ਹੈ ਬਾਦਸ਼ਾਹ ਅਮੀਰ ਅਲ ਮੋਮਿਨੀਨ ਨੂੰ ਛੋਟੇ ਇਸ ਵਜ੍ਹਾ ਤੋਂ ਆਖਿਆ ਗਿਆ ਹੈ ਕਿ ਬਾਦਸ਼ਾਹ ਅਮੀਰ ਅਲ ਮੋਮਿਨੀਨ ਦੇ ਤਰਾਏ ਵੱਡੇ ਵੀਰਾ ਹੋਰ ਵੀ ਹਨ ਜਨਾਬ ਤਾਲਿਬ ਜਨਾਬ ਜਾਫਰ ਜਨਾਬ ਅਕੀਲ ਦਸ ਦਸ ਸਾਲ ਦਾ ਫਰਕ ਹੈ ਮਾਂ ਵੀ ਇੱਕੋ ਬਾਪ ਵੀ ਇੱਕੋ ਵਿਹੜਾ ਵੀ ਇੱਕੋ ਅੱਛਾ ਸਾਡਾ ਮਜ਼ਹਬ ਹੈ ਸ਼ੀਆ ਇੱਕ ਮਿਆਰ ਦਾ ਮਜ਼ਹਬ ਹੈ ਅਸਾਂ ਚੰਗੇ ਨੂੰ ਚੰਗਾ ਦਿਆ ਹੈ ਬੁਰੇ ਨੂੰ ਬੁਰਾ ਦਿਆ ਹੈ
باغ میں ایک ویڑے تنا بیٹھی ہوں ایک چار پائی تنا بیٹھی ہوں تو امیر المومنین علیہ السلام دا بھائی میں فضائل بیان کر رہی ہاں بندین حیا نہیں آیا اس دے ایمان تے شک کر دین پھر اس دے ایمان پوچھ دین جندا چھوٹا پتر کل ایمان اگر بات حق تے اور سچ تے آ جاوے نا وترائے غلام علی امام ترائے غلام علی امام علی علیہ السلام پر فرمان دین حق آکھن تو چپ نہ رہے نہ تیرے رزق وچ کمی آ سکدی ہے نہ موت جلدی آ سکدی ہے امیر المومنین پر فرمان دے رزق دیوان اللہ میں جائے علی ہاں موت وچ آمرے آم اتنی دیر تک آ نہیں سکدا جب تک میں جائے علی اجازت نہ دیواں حق دی بات آئی زیغم عباس نہ کرے تو کون کرے زمانہ کان کھول کے گل سن لے جدو علی دی ماں دے سکے پتر علی دے سکے بھرا علی دا مقابلہ نہیں کر سکدا تو کس سے بازاری ماں دے پتر علی دی برابری کر سکدے نا دوویں ہاتھ اونچا کر کے علم دی شبی بنا کے حیدری عائشہ ہو سکتا بھائی تواڈی یا میری کسی دی زندگی دی آخری مجلس ہوے ہائے انج کرے ماں حسین دی تیرے تے راضی ہو جاوے لکھ دفعہ کھاں عائشہ مدیاں تنگ گلیاں وچ تے اگلی اکبر دی بارات عزادار بارات انج ہوندی ہے جنج ویکھ کے او اللہ راسیاں دی وہ لتھی پتھراں دی برسات جنج قدام قدام تے بہے بہے ونیے پتہ نہیں کیڑی مجبوری آئی تے گھبرا گئی کولو سادات ہائے ایک موڑی ہوتے ہائیو زینب کون وہ اٹھ پہار دی ڈال گئی راتے عزادارو ماما تولاد نکھر گئی بی بیاں دیوارہ نہ لگ گئیاں امام سجاد دی رات وات گئی جس تم جٹھا ماں بزارے چمٹی تے جھن پئی عزادارو ایک عورت دیت تھی وزنی پتھارے اشارہ کر کے پئی آدھیے جنو ٹوران دا وال نہیں آن دا اے نمازی دی بھینے عزادارو میاں کے نمازی دی بھینے اور ارادہ کیتے جو میں پتھر مارا عباس دے سر نے پرواز کیتے پرواز کردہ کردہ اس جاتے آیا جتھا لاہور دی ملکہ ذراؤ کی کھلوتی آئی عباس دا سر بھین دے کان نہ لائے تے ہالے ہالے آواز پئی آن دی اے خطرہ ویچا بازار رکیا تے تے کرنی اے بھین دفائے ہون نہیں دسنا ہے میا بھین غازی دی تے اپنا نا بدلائے رکیا دی غازی میں کیا کھا کپیوں یا رگا چووا دان دی ہر موڑ تے آنکھ میں زینب ہاں موالا نا للکا کے تے کو زینب سمیج کے پتھار مرے سے نا ہائے بچوے سی آیون دی مان او جی